कटप्पा नूं बाहुबली ने क्यों मारिया, इहदे इहदे दसण वास्ते उहना पार्ट टू बनाया। हाँ ढिल्लों ने काला कोट क्यों पाया हले तक नहीं पता लग्या। ओ कैरी ऑन कैरी ऑन कैरी ऑन जट्टा थ्री मिसल नहीं आ रहे। अच्छा रियल के बच्चे बच्चे किस अच्छा यार लगियां यार भाई गिप्पी भाई के बेचारे ते लगी यार। अच्छा कंफ्यूजन है ओ पौड़ी या घोड़ी नु लेके नहीं है, वो एक अड तरह की कंफ्यूजन है, वो एक फ्रैशनेस भी लेके आऊगी। उस करके तीजा पार्ट जेड़ा हैगा पहले दोवां नालों एक फ्रैश प्लॉट ते है, वो कन्फ्यूजन नहीं है घोड़ी वाली, बट कन्फ्यूजन है। और मैं लगता है कि अपनी इंडस्ट्री चो बहुत जल्दी 100 करोड़ की फिल्म आऊगी, केड़ी आऊगी मैं नहीं पता। रील करते फिर मजा खराब हो जाना, इस करके तुम एक्साइटमेंट बना के रखनी है जो सरदार की बहुत मतलब के पता नहीं की होंगे। सत श्री अकाल जी, तुसी वेख रहे हो चैनल पंजाबी टेशन ते मैं जस्सी बड़ैच। सो दोस्तों बहुत खास मुलाकात थोड़े नाल सांझी करांगे। साढ़े पंजाबी सिनेमे च बहुत कमाल दी फिल्म रिलीज़ होने वाली है जी, कह सकते हैं कि कुछ इदा दिया कहानी थोड़े बुल्लां ते हासा ते अखां च पानी थोड़ा लवा देना अपने पूरा जी, क्योंकि आ रही है जी सिनेमे घरां च कैरी ऑन जट्टा थ्री। सो साढ़े नाल साढ़े पंजाबी सिनेमा दे डॉक्टर ने, क्योंकि इतों सानू हादसों की डोज मिलती है। सुवीप कंग जी ते हरवी संघा जी, भाई सत श्रीकाल जी, भाई सत श्रीकाल जी, सत श्रीकाल भाई, सत भाई, ठीक ठाक हो जी? हाँ चढ़ती गल। अच्छा जिदा ना क्या मैं कि हादसों की डोज है ना, जे हसना कहते कैरी ऑन जट्टा देख लो, जे अज भी असं कैरी ऑन जट्टा वन भी देखते हैं तो असं वार बार वेखी जाने उस चीज़ में भी। तो जो कैरी ऑन जट्टा तुम थ्री शूट कर रहे थे तो मतलब की थोड़ा डबल ट्रिपल करना पे? देखो एक रिस्पोंसिबिलिटी हो जाती है, जब कैरी ऑन जट्टा वन बनाई सी तो कोई एक्सपैक्टेशन किसी की भी नहीं सी, जिहड़े बंदे आए देखी पिक्चर उन्होंने जो ठीक लगी तो उन्होंने अगे रिकमेंड की पिक्चर तो लोग देख आए, तो कोई एक्सपैक्टेशन नहीं सी, तो बोझ भी नहीं सी कि पिक्चर तो है ना भी लोगों को पसंद आनी चाहिए, जो अपने दिल चाहे हो जी पिक्चर बना ली। जब पिक्चर चल जाती है तो वह सीक्वल बनता तो फिर एक्सपैक्टेशन आ जाती है कि हुण जिहड़े बंदे देख आए ने वो एक एक्सपैक्टेशन दे नाल आए ने कि पिछली पिक्चर वधिया लगी सी ये भी लगनी चाहिए है, तो जे वो ना वधिया लगती तो फिर बहुत गड़बड़ हो सकती जी। मैं हमेशा डरता सी, ताई 6 साल लाते पार्ट टू बनाउण नूं कि जे ना चली तो लोग कहणगे तुक्का लग्गिया सी, जिहड़ी पहली फिल्म सी वह भी तुक्के नाल बन गई सी, ते हुण जे तुक्का लग्गिया सी तो फिर सैकेंड टाइम भी तुक्का लग गया, ते बस उही उम्मीद है कि वह तुक्का तीजी बार भी लग जाए। तसली बख्श ने कहते ना लिखा ना इतने हादसों का काम तसली बख्श किया जाता है ना, अपने वालों तो कोशिश की है जी, तो सैटिस्फाइड भी है एंड रिजल्ट तो कि एंटरटेनमेंट तो पूरी है पिक्चर के अंदर, जिहड़े बंदे 2-2.5 घंटे थिएटर के अंदर बढ़ने गए और 2-2.5 घंटे हसणगे पूरा खुल के इंजॉय करे, तो यही मेरे ख्याल उम्मीद है कैरी ऑन जट्टा तो, अपने वालों तो पूरी कोशिश की है कि उस उम्मीद से खरे उतरी है। ਸਿੰਘਾ ਭਾਜੀ ਮੈਂ ਨਾ ਕੈਰੀ ਓਨ ਜੱਟਾ ਵਨ ਦੀ ਗੱਲ ਕਰਾਂ ਤਾਂ ਤੁਹਾਡਾ ਛੋਟਾ ਕਿਰਦਾਰ ਸੀ, ਤੁਸੀਂ ਰਿਕਸ਼ੇ ਤੋਂ ਸੀਗੇ ਤੇ ਰਿਕਸ਼ੇ ਤੋਂ ਹੁਣ ਗੱਡੀਆਂ ਤੱਕ ਆ ਗਏ ਆਉਂਦੇ ਆਉਂਦੇ ਕੈਰੀ ਓਨ ਜੱਟਾ 3 ਤੱਕ। ਭਾਜੀ ਮੈਂ ਵੈਸੇ ਭਾਜੀ ਨੂੰ ਮਿਲਣ ਗਿਆ ਸੀ, ਮੈਂ ਹੀ ਮੈਂ ਦੇਖਣ ਗਿਆ ਸ਼ੂਟਿੰਗ, ਮੇਰਾ ਇੱਕ ਦੋਸਤ ਸੀਗਾ ਉਹ ਮੈਨੂੰ ਲੈ ਕੇ ਆਇਆ। ਭਾਜੀ ਤੁਹਾਨੂੰ ਪਤਾ ਇਸ ਕਿੱਸਾ ਕੀ ਹੈ, ਮੈਂ ਕਹਿੰਦਾ ਯਾਰ ਛੱਡ, ਮੈਂ ਉਦੋਂ ਬੜਾ ਮਾਹੌਲ ਜਿਹਾ ਮੇਰਾ, ਮੈਂ ਕੈਨੇਡਾ ਤੋਂ ਆਇਆ ਸੀ ਤੇ ਉਹ ਮੈਨੂੰ ਇੱਕ ਚੱਕਰ ਜਿਹਾ ਪੈ ਗਿਆ ਸੀ, ਮੈਂ ਕਿਹਾ ਯਾਰ ਮੈਂ ਨਹੀਂ ਜਾਣਾ ਯਾਰ। ਉਹ ਜਦੋਂ ਮੈਂ ਭਾਜੀ ਤੁਹਾਨੂੰ ਪਤਾ ਭਾਜੀ ਆਪਾਂ ਇੱਕ ਫਿਲਮ ਕੀਤੀ ਸੀ ਜੇ ਰਾਜ ਬੱਬਰ ਜੀ ਘੁੱਗੀ ਭਾਜੀ, ਉਹ ਕਿਹੜੀ ਸੀਗੀ ਮਾਹੌਲ ਜੀ ਜ਼ਿੰਦਗੀ ਜਾਨ, ਹਾਂ ਇੱਕ ਜ਼ਿੰਦਗੀ ਇੱਕ ਜਾਨ, ਉਦੋਂ ਭਾਜੀ ਬੰਬੇ ਦੇ, ਉਦੋਂ ਭਾਜੀ ਕਮਾਲ ਦੇ, ਹੁਣ ਥੋੜ੍ਹਾ ਜਿਹਾ ਮੈਂ ਉਦੋਂ ਦੇਖਿਆ, ਮੈਂ 4-5 ਸਾਲ ਬਾਅਦ ਭਾਜੀ ਨੂੰ ਜਦੋਂ ਮੈਂ ਸੈੱਟ ਦੇ ਦੇਖਿਆ ਨਾ ਕੈਰੀ ਓਨ ਜੱਟਾ ਦੇ ਜਿਹੜੀ ਪਹਿਲੀ ਆਈ ਸੀ, ਮੈਂ ਭਾਜੀ ਨੂੰ ਕਿਹਾ ਮੈਂ ਭਾਜੀ ਸੁਮੀ ਭਾਜੀ, ਹਾਂ ਯਾਰ ਸੰਗੇ ਤੇ ਮੈਨੂੰ ਬੜਾ ਚੰਗਾ ਲੱਗਾ, ਮੈਂ ਕਿਹਾ ਯਾਰ ਇਹ ਤਾਂ ਭਾਜੀ ਹੋਣੀ ਆ। ਅੱਛਾ ਅੱਛਾ ਭਾਜੀ ਨੇ ਨਾਲ ਹੀ ਦੇਖ ਕੇ ਮੈਨੂੰ ਦੇਖ ਕੇ ਭਾਜੀ ਦੇ ਦਿਮਾਗ 'ਚ ਆਇਆ, ਕਹਿੰਦੇ ਯਾਰ ਕਹਿੰਦੇ ਗਰੋਵਰ ਸੰਗਾ ਭਾਜੀ ਤੋਂ ਨਾ ਉਹ ਰਿਕਸ਼ੇ ਵਾਲਾ ਕਰਾ ਕਰ। ਅੱਛਾ ਹਾਂ ਇਹ ਗੱਲ ਹੋਈ ਸੀ ਤੇ ਉਹ ਰਿਕਸ਼ੇ ਵਾਲਾ ਕਰੈਕਟਰ ਭਾਜੀ ਨੇ ਇਹੋ ਜਿਹਾ ਡਿਜ਼ਾਈਨ ਕੀਤਾ, ਵੈਸੇ ਤਾਂ ਉਹਦਾ ਇੱਕ ਇੱਕ ਸਾਈਨ ਜਿਹੜਾ ਸੀਨ ਆ ਉਹ ਸਾਰਾ ਵਾਕਮਾਲ ਆ, ਪੂਰੀ ਫਿਲਮ ਹੀ ਵਾਕਮਾਲ ਆ, ਪਰ ਮੇਰਾ ਤੁਹਾਨੂੰ ਪਤਾ ਭਾਜੀ ਉਹ ਮੇਰਾ ਕੈਰੀਅਰ ਆ। ਬਿਲਕੁਲ ਸਹੀ ਗੱਲ ਆ, ਉਹ ਉੱਥੋਂ ਮੇਰਾ ਉਸ ਤੋਂ ਬਾਅਦ ਕਿਸੇ ਮੁੜ ਕੇ ਨਹੀਂ ਵੇਖਿਆ ਤੁਸੀਂ? ਨਹੀਂ ਸਹੀ ਗੱਲ ਆ, ਉਸ ਤੋਂ ਬਾਅਦ ਇੱਕ ਮੈਨੇ ਨੋਟੀ ਜੜ ਕੀਤੀ, ਪਰ ਇਹ ਦੋ ਫਿਲਮਾਂ ਨੇ ਨਾ ਮੇਰਾ ਘਰ ਚਲਾਤਾ ਹੈ। ਮਰ ਕੇ ਮੈਨੂੰ ਮੇਰੀ ਕਲਾ ਨੂੰ ਮਤਲਬ ਕਿ ਡਾਊਨ ਨਹੀਂ ਹੋਣਾ ਤਾਂ ਵੀ ਮੈਨੂੰ ਆਸ਼ੀਰਵਾਦ ਮਿਲ ਗਿਆ ਭਾਜੀ ਦਾ ਵੀ, ਉੱਪਰ ਵਾਹਿਗੁਰੂ ਦਾ ਵੀ, ਮਾਂ ਪ੍ਰੀਤਮਾ ਦਾ ਵੀ, ਮੈਨੇ ਵੀ। ਪਰ ਭਾਜੀ ਉਹ ਮੈਨੂੰ ਗਿੱਪੀ ਭਾਜੀ ਆਪ ਕਹਿੰਦੇ ਕਹਿੰਦੇ ਯਾਰ ਹਾਲੇ ਉਹ ਤੇਰਾ ਸੀਨ ਬਹੁਤ ਕਮਾਲ ਦਾ ਯਾਰ। ਸਹੀ ਗੱਲ ਹੈ ਉਹ ਜਿਹੜਾ
और सीन पता नहीं 30 मिलियन तक ना मेरे मेरे पेज पे कटियां गई मेरे पेज पे ओदा तो पता नहीं वाइट एल ना ओदा 1000 मिलियन च गया होना पर मेरे कल्ले ने जो मेरा पेज है भाई ओते भाई 30 मिलियन उस क्लिप दे जड़ा कहंदा लिया भाई जड़ा लिया कर कहंदा होया महसूस अच्छा भाई ने एक गल कही थी कहते संगे ये जो मर्जी कही जान बिनू जो जो इन्होंने करवाना वाह कमाल इन्होंने फिल्म बनाई वाह कमाल पहली बनी हां मैं कहना भी बाबा मेहर करे ਭਾਜੀ ਮੈਨੂੰ ਤਾਂ ਉੱਥੇ ਬੜਾ ਮਜ਼ਾ ਆਉਣ ਡਿਆ ਸੀ ਹੈ ਨਾ ਸਵਾਦ ਆ ਗਿਆ ਸਵਾਦ ਆ ਤੁਸੀਂ ਦੇਖੋ ਹੁਣ ਭਾਜੀ ਇੱਕ ਇਹ ਵੀ ਗੱਲ ਆ ਸਮੀਪ ਭਾਜੀ ਇਹ ਹੈਟ੍ਰਿਕ ਬਣੂਗੀ ਭਾਜੀ ਸਹੀ ਗੱਲ ਆ ਭਾਜੀ ਅੱਛਾ ਮੈਨੂੰ ਲੱਗਦਾ ਨਾ ਤੁਹਾਡਾ ਕੰਪੀਟੀਸ਼ਨ ਤੁਹਾਡੇ ਨਾਲ ਹੀ ਆ ਕੈਰੀ ਹੁੰਦਾ ਤਾਂ ਕੋਈ ਤੋੜ ਹੀ ਨਹੀਂ ਸਕਦਾ ਕੋਈ ਇਦਾਂ ਦੀ ਕੋਈ ਜਿਹਨੂੰ ਸੇ ਮੁਕਾਬਲਾ ਕਰ ਲਈ ਨਾ ਕੈਰੀ ਹੁੰਦਾ ਉਹਨਾਂ ਕਰ ਨਹੀਂ ਕੋ ਦੇਖੋ ਮੈਂ ਇਹ ਮੰਨਦਾ ਜੀ ਰਿਕਾਰਡ ਤਾਂ ਬਣਦੇ ਹੀ ਟੁੱਟਣ ਲਈ ਨੇ ਇਹ ਗੱਲ ਨਹੀਂ ਕੈਰੀ ਹੁੰ ਜੱਡਾ ਵੀ ਰਿਕਾਰਡ ਤੋੜਿਆ ਇਹਦਾ ਵੀ ਕੋਈ ਰਿਕਾਰਡ ਤੋੜੂ ਔਰ ਮੈਨੂੰ ਲੱਗਦਾ ਕਿ ਆਪਣੀ ਇੰਡਸਟਰੀ 'ਚੋਂ ਬਹੁਤ ਜਲਦੀ 100 crore ਦੀ ਫਿਲਮ ਆਊਗੀ ਕਿਹੜੀ ਆਊਗੀ ਮੈਨੂੰ ਨਹੀਂ ਪਤਾ ਪਰ ਆਊਗੀ ਜ਼ਰੂਰ ਸੋ ਰਿਕਾਰਡ ਜਿਹੜੇ ਬਣਦੇ ਟੁੱਟਣ ਲਈ ਬਣਦੇ ਕੋਈ ਨਾ ਕੋਈ ਰਿਕਾਰਡ ਤੋੜੂਗਾ ਜੀ ਠੀਕ ਹੈ ਭਾਈ ਨਾ ਇਸ ਤੋਂ ਪਹਿਲਾਂ ਕੈਰੀ ਹੁੰ ਜੱਟਾ ਤੋਂ ਪਹਿਲਾਂ ਜੋ ਫਿਲਮਾਂ ਬਣਦੀਆਂ ਸੀ ਜੋ ਕਮੇਡੀ ਹੁੰਦੀ ਸੀ ਸਾਡਾ ਮਿਆਰ ਕਮੇਡੀ ਦਾ ਕੋਈ ਹੋਰ ਹੁੰਦਾ ਸੀਗਾ ਜਦੋਂ ਕੈਰੀ ਹੁੰ ਜੱਟਾ ਹੀ ਸਿਨੇਮਾ ਕਹਿੰਦੇ ਯਾਰ ਇਹ ਵੀ ਕਮੇਡੀ ਹੈਗੀ ਭਾਜੀ ਐਵੇਂ ਵੀ ਹੱਸ ਸਕਦੇ ਇਹ ਤਾਂ ਚਲੋ ਬਣੀ ਸੀ ਭਾਈ ਚੱਕ ਦੇ ਫੱਟੇ ਚੱਕ ਦੇ ਫੱਟੇ ਭਾਜੀ ਮੈਂ ਭਾਜੀ ਸੱਚੀ ਗੱਲ ਆ ਮੈਂ ਯਾਰ ਉਹ ਵੀ ਭਾਜੀ ਤੇ ਬਹੁਤ ਵਧੀਆ ਫਿਲਮ ਉਹ ਉਦੋਂ ਕੋਈ ਚੱਕਰ ਪੈ ਗਿਆ ਸੀ ਉਹ ਨਹੀਂ ਲੋਕਾਂ ਤੱਕ ਉਹ ਸਬਜੈਕਟ ਤੁਹਾਡਾ ਪਹੁੰਚਿਆ ਵਰਨਾ ਉਹ ਸਬਜੈਕਟ ਭਾਜੀ ਬਾ ਕਮਾਲ ਆ ਉਹ ਵੀ ਕਹਿ ਰਹੀ ਜੱਟਾਂ ਦਾ ਅੱਛਾ ਭਾਜੀ ਮੈਂ ਨਾ ਸੱਚੀ ਮੇਰਾ ਪਰਸਨਲ ਸਵਾਲ ਸੀਗਾ ਇੱਦਾਂ ਹੋ ਸਕਦਾ ਕਿ ਅਸੀਂ ਚੱਕ ਦੇ ਫੱਟੇ ਨੂੰ ਅਸੀਂ ਦੁਬਾਰਾ ਰੀ ਰਿਲੀਜ਼ ਕਰੀਏ ਹਾਂ ਉਹ 2 ਬਣਾ ਸਕਦੇ ਯਾਰ 2 ਵੀ ਬਣਾ ਸਕਦੇ ਤੂੰ ਦੁਬਾਰਾ ਵੀ ਬਿਲਕੁਲ ਕਰ ਸਕਦੇ ਭਾਜੀ ਨਹੀਂ ਕੀਤੀ ਜਾ ਸਕਦੀ ਪਰ ਲੋਕਾਂ ਨੇ ਦੇਖੇ ਹੁਣ ਤਾਂ ਉੱਤੇ ਦੇਖ ਲਈ ਨਾ ਵੀਡੀਓ ਤੇ ਦੇਖ ਲਈ ਸੈਟੇਲਾਈਟ ਤੇ ਦੇਖ ਲਈ ਹੁਣ ਥੀਏਟਰ ਦੇ ਅੰਦਰ ਜਦ ਫਿਲਮ ਇੰਨੀ ਬਾਹਰ ਲੋਕ ਦੇਖ ਚੁੱਕੇ ਤਾਂ ਵੀ ਥੀਏਟਰ 'ਚ ਨਹੀਂ ਆਉਂਦੇ ਮੇਰਾ ਇਹ ਮੰਨਣਾ ਹੈਗਾ ਤੁਸੀਂ ਦੇਖ ਲਓ ਰੀ ਰਿਲੀਜ਼ ਦੇ ਅੰਦਰ ਬਹੁਤ ਘੱਟ ਫਿਲਮਾਂ ਨੇ ਕਿ ਜਿਹੜੀਆਂ ਥੀਏਟਰ 'ਚ ਚੱਲੀਆਂ ਨੇ ਅਤੇ ਹੁਣ ਅਵੇਲੇਬਲ ਨਾ ਈਜ਼ੀਲੀ ਅਵੇਲੇਬਲ ਹੈ ਕਦੋਂ ਵੀ ਬੰਦਾ ਦੇਖ ਲਏ ਫਿਰ ਥੀਏਟਰ 'ਚ ਨਹੀਂ ਜਾਊਗਾ ਨਾਲ ਦੇ ਸਾਥੀ ਚਲੇ ਗਏ ਜਸਪਾਲ ਭੱਟੀ ਵਿਵੇਕ ਸ਼ੌਕ ਭਾਜੀ ਚਲੇ ਗਏ ਉਹਨਾਂ ਦੀ ਕਮੀ ਕਿਵੇਂ ਪੂਰੀ ਕਰੀਏ ਸਹੀ ਗੱਲ ਹੈ ਇਹ ਤਾਂ ਗੱਲ ਹੈ ਅੱਛਾ ਭਾਜੀ ਕੈਰੀ ਓਨ ਜੱਟਾ ਦੀ ਜੇ ਗੱਲ ਕਰੀਏ ਨਾ ਕਹਿੰਦੇ ਸੈੱਟ 'ਤੇ 1-2 ਕਲਾਕਾਰ ਸਾਹਮਣੇ ਬੜੇ ਔਖੇ ਨੇ ਪਰ ਤੁਸੀਂ ਪੂਰੀ ਇੰਡਸਟਰੀ ਨੂੰ ਉੱਥੇ ਸਾਂਭਦੇ ਸੀਗੇ ਜਦੋਂ ਡਾਇਰੈਕਸ਼ਨ ਜੀ ਕਿੰਨਾ ਔਖਾ ਸੀ ਉਹ ਕੰਮ ਹੈ ਨਾ ਦੇਖੋ ਹੁਣ ਸਾਰਿਆਂ ਨੇ ਜਰਨੀ ਇਕੱਠੇ ਸਟਾਰਟ ਕੀਤੀ ਹੈ ਅਤੇ ਸਾਰੇ ਦੋਸਤੀ ਹੈ ਜੀ ਹੈ ਨਾ ਜੀ ਅਤੇ ਮੇਰੇ ਲਈ ਤਾਂ ਬਹੁਤ ਈਜ਼ੀ ਹੈ ਕਿਉਂਕਿ ਮੇਰੀ ਸਾਰਿਆਂ ਦੇ ਨਾਲ ਪਰਸਨਲ ਇਕੁਏਸ਼ਨ ਇੱਕ ਹੈ ਨਾ ਜੀ ਅਤੇ ਸਭ ਨਾਲ ਮੈਂ ਸਾਲ 'ਚ ਜੇ 3-4 ਸਾਲਾਂ 'ਚ 1 ਕੈਰੀ ਓਨ ਜੱਟਾ ਕਰਦਾ ਤਾਂ ਜਿੰਨੇ ਸਾਰੇ ਐਕਟਰ ਨੇ ਉਹਨਾਂ ਨਾਲ ਉਹ 3-4 ਸਾਲਾਂ 'ਚ 2-2, 4-4 ਫਿਲਮਾਂ ਸੈਪਰੇਟ ਵੀ ਕਰਦਾ ਜੇ ਹੁਣ ਤੁਸੀਂ ਬੀਨੂ ਭਾਜੀ ਲੈ ਲਓ ਉਹਨਾਂ ਨਾਲ ਅੱਡ ਫਿਲਮਾਂ ਘੁੱਗੀ ਭਾਜੀ ਲੈ ਲਓ ਉਹਨਾਂ ਨਾਲ ਅੱਡ ਫਿਲਮਾਂ ਸਾਂਘਾ ਭਾਜੀ ਲੈ ਲਓ ਉਹਨਾਂ ਨਾਲ ਅੱਡ ਫਿਲਮਾਂ ਪੱਲਾ ਸਰ ਸਾਰਿਆਂ ਨਾਲ ਅੱਡ ਅੱਡ ਫਿਲਮਾਂ ਕਰਦਾ ਇਵੇਂ ਨਾਲ ਉਹਦੇ ਸੀਗੇ ਲਾਵਾਂ ਫੇਰੇ 'ਚ ਵੀ ਸੀਗੇ ਉਹ ਵਧਾਈਆਂ ਜੀ ਵਧਾਈਆਂ ਸੀਗੇ ਸੋ ਮੈਂ ਸਾਰਿਆਂ ਨਾਲ ਅੱਡ ਅੱਡ ਫਿਲਮਾਂ ਵੀ ਕਰਦਾ ਫਿਰ ਸਾਰੇ ਇਕੱਠੇ ਕੈਰੀ ਓਨ ਜੱਟਾਂ 'ਚ ਹੋ ਜਾਂਦੇ ਆ ਬਿਲਕੁਲ ਤਾਂ ਸਾਰਿਆਂ ਨਾਲ ਫਿਰ ਵਧੀਆ ਦੋਸਤੀ ਹੈਗੀ ਆ ਵਧੀਆ ਪਿਆਰ ਹੈਗਾ ਤਾਂ ਮੇਰੇ ਲਈ ਸ਼ੂਟ ਕਰਨਾ ਜ਼ਿਆਦਾ ਔਖਾ ਨਹੀਂ ਹੁੰਦਾ ਮੈਂ ਤਾਂ ਬਲਕਿ ਇੰਜੋਏ ਕਰਦਾ ਬਹੁਤ ਜ਼ਿਆਦਾ ਜੀ ਅੱਛਾ ਕਦੇ ਇੱਦਾਂ ਹੁੰਦਾ ਸੀ ਜਿੱਦਾਂ ਬਿਨੂ ਭਾਜੀ ਅਸੀਂ ਵੇਖਦੇ ਨਾ ਜਦੋਂ ਮਾੜਾ ਹਰ ਗੱਲ 'ਤੇ ਉਹਨਾਂ ਨੇ ਲਾਈਵ ਹੋਣਾ ਕਦੇ ਉਹਨਾਂ ਵੀ ਲਾਈਵ ਬੰਦ ਕਰ ਲਿਆ ਉਹਨੂੰ ਸ਼ੂਟ ਕਰ ਲਈਏ ਆਪਾਂ ਇੱਕ ਨਵੀਂ ਚੀਜ਼ ਚੱਲੀ ਹੈ ਲਾਈਵ ਹੋਣ ਲਈ ਅਤੇ ਰੀਲਸ ਬਣਾਉਣ ਦੀ ਪਰ ਵਧੀਆ ਜੀ ਦੱਸੋ ਜਦ ਹਲਕਾ ਫੁਲਕਾ ਮਾਹੌਲ ਰਹਿੰਦਾ ਨਾ ਜੀ ਸੈੱਟ ਦੇ ਉੱਤੇ ਤਾਂ ਫਿਲਮ ਵਧੀਆ ਸ਼ੂਟ ਹੁੰਦੀ ਹੈ ਇਹੋ ਜਿਹੀ ਪਿਕਚਰ ਬਣਾਉਣ ਲਈ ਸੈੱਟ ਦੇ ਉੱਤੇ ਸਾਰੇ ਬੰਦੇ ਖੁਸ਼ ਚਾਹੀਦੇ ਆ ਬਣਾ ਨਹੀਂ ਸਕਦੇ ਅੱਛਾ ਇੱਕ ਗੱਲ ਫਿਲਮ ਨੇ ਤਾਂ ਹਿੱਟ ਹੋਣਾ ਹੀ ਹੋਣਾ ਉਹ ਰੀਲਾਂ ਹੀ ਬੜੀਆਂ ਵਾਇਰਲ ਹੋ ਗਈਆਂ ਤੂੰ ਪਹਿਲਾਂ
ਉਹੀ ਯਕੀਨ ਹੋ ਗਿਆ ਯਾਰ ਰੀਲਾਂ ਹੀ ਇੰਨੀਆਂ ਵਾਇਰਲ ਹੁੰਦਾ ਫਿਲਮ ਦਾ ਕਿੱਥੇ ਤੱਕ ਜਾਣੀ ਹੈ ਰੱਬ ਕਰੇ ਜੀ ਜਿਵੇਂ ਰੀਲਾਂ ਚੱਲੀਆਂ ਉਵੇਂ ਫਿਲਮ ਵੀ ਚੱਲੇ ਜਾਂਦੀ ਅੱਛਾ ਕਦੇ ਇੱਦਾਂ ਹੁੰਦਾ ਸੀਗਾ ਤੁਸੀਂ ਵੀ ਆਹ ਸੈੱਟ ਆਹ ਚੀਜ਼ ਆਪਾਂ ਰਿਵੀਲ ਨਹੀਂ ਕਰਨੀ ਵੀਨੂ ਭਾਜੀ ਹੋਰਾਂ ਨੇ ਜਾਂ ਸੰਘੇ ਭਾਜੀ ਹੋਰਾਂ ਨੇ ਉਹਦੀ ਚੀਜ਼ ਦੀ ਵੀਡੀਓ ਬਣਾ ਲਈ ਬਾਅਦ 'ਚ ਰੋਕਿਆ ਹੋਵੇ ਨਹੀਂ ਇਹ ਚੀਜ਼ ਰਿਵੀਲ ਨਹੀਂ ਕਰਦੀ ਨਾ ਭਾਜੀ ਇਹ ਕਈ ਇਹੋ ਜਿਹੀਆਂ ਰੀਲਾਂ ਨੇ ਜਿਹੜੀਆਂ ਉਦੋਂ ਬਣ ਗਈਆਂ ਨੇ ਇਹ ਕਹਿ ਕੇ ਰਿਵੀਲ ਨਾ ਕਰੋ ਉਦੋਂ ਪਾ ਲਿਓ ਉਹ ਰੀਲਾਂ ਜਿਹੜੀਆਂ ਬਣੀਆਂ ਪਈਆਂ ਨੇ ਨੇੜੇ ਰਿਲੀਜ਼ ਦੇ ਨੇੜੇ ਲਾਉਣਗੀਆਂ ਜੀ ਜਾਂ ਰਿਲੀਜ਼ ਤੋਂ ਬਾਅਦ ਆਉਣਗੀਆਂ ਇਹੋ ਜਿਹੀਆਂ ਬਹੁਤ ਰੀਲਾਂ ਨੇ ਬਣੀਆਂ ਪਈਆਂ ਜਿਹੜੀਆਂ ਇਹ ਤਾਂ ਸਾਰਾ ਦਿਨ ਬਣਾਉਂਦੇ ਰਹਿੰਦੇ ਸੀਗੇ ਸਾਰਿਆਂ ਨੂੰ ਸ਼ੌਕ ਹੈਗਾ ਤੇ ਬਸ ਕਈ ਵਾਰ ਰੁਕੇ ਵੀ ਇਹ ਨਾ ਪਾ ਦਿਓ ਇਹ ਤਾਂ ਸਾਰਾ ਕੁਝ ਪਤਾ ਲੱਗ ਜਾਣਾ ਸਾਰਾ ਕੁਝ ਪਤਾ ਲੱਗ ਜਾਣਾ ਤਾਂ ਉਹ ਰਿਲੀਜ਼ ਤੋਂ ਬਾਅਦ ਉਹ ਰੀਲਾਂ ਵੀ ਆਉਣਗੀਆਂ ਚੰਗੇ ਭਾਜੀ ਕਿੱਦਾਂ ਕੰਟਰੋਲ ਕਰਦੇ ਸੀ ਪਰ ਕੈਰੀ ਔਨ ਜੱਟਾ ਤੋਂ 3 ਤੋਂ ਪਹਿਲਾਂ ਨਾ ਭਾਜੀ ਇੱਕ ਹੋਰ ਸਰਪ੍ਰਾਈਜ਼ ਜਿਹੜਾ ਮੇਰੇ ਨਾਲ ਤੁਸੀਂ ਉੱਥੇ ਕੀਤਾ ਸੀ ਨਾ ਪਤਾ ਨਾ ਭਾਜੀ ਕੀ ਕੀ ਦੱਸਦੇ ਮੈਂ ਨਹੀਂ ਸੀ ਨਹੀਂ ਨਹੀਂ ਤੁਸੀਂ ਭਾਜੀ ਨਹੀਂ ਇਨਵੋਲ ਸੀਗੇ ਇਹ ਕਿੱਪੀ ਭਾਜੀ ਦੀ ਸ਼ਰਾਰਤ ਸੀਗੀ ਔਰ ਸਭ ਤੋਂ ਵੱਧ ਨਰੇਸ਼ ਕਤੂਰੀਆ ਭਾਜੀ ਦੀ ਹੈਨਾ ਘੁੱਗੀ ਭਾਜੀ ਨਾਸਰ ਭਾਜੀ ਇਹ ਇਨਵੋਲ ਸੀਗੇ ਹੁਣ ਹੁਣ ਸਰਪ੍ਰਾਈਜ਼ ਹੀ ਹੈ ਮਤਲਬ ਕਿ ਉਹ ਕੈਰੀ ਔਨ ਜੱਟਾ 3 ਤੋਂ ਪਹਿਲਾਂ ਮੇਰਾ ਖਿਆਲ ਆ ਵੀ ਉਹ ਸਰਪ੍ਰਾਈਜ਼ ਆਊਗਾ ਉਹ ਭਾਜੀ ਇੱਕ ਬੜਾ ਗ੍ਰੇਟ ਸਰਪ੍ਰਾਈਜ਼ ਆ ਕਮਾਲ ਦਾ ਇੱਕ ਸੀਕੁਐਂਸ ਹਾਲਾਂਕਿ ਮੈਂ ਨਹੀਂ ਸੀਗਾ ਕਿਉਂ ਕਰਕੇ ਸ਼ਿਫਟਿੰਗ ਦੇ ਅੰਦਰ ਇੱਕ ਸ਼ਾਟ ਲਓ ਤਾਂ ਕੈਮਰਾ ਚੱਕ ਕੇ ਦੂਜੀ ਜਗ੍ਹਾ ਜਾਣਾ ਪੈਂਦਾ ਸ਼ਿਫਟਿੰਗ ਐਕਟਰਸ ਫਰੀ ਹੁੰਦੇ ਨੇ ਅਸੀਂ ਉੱਥੇ ਕੈਮਰੇ ਦੇ ਨਾਲ ਸੈਟਅਪ ਕਰਦੇ ਹਾਂ ਤਾਂ ਹਰ ਸ਼ਾਟ 'ਚ ਅੱਧਾ ਘੰਟਾ ਲੱਗ ਜਾਂਦਾ ਤਾਂ ਐਂ ਇੱਕ ਸ਼ਾਟ 'ਚ ਘੰਟਾ ਲੱਗ ਗਿਆ ਤਾਂ ਇਹਨਾਂ ਨੂੰ ਟਾਈਮ ਮਿਲ ਗਿਆ ਤਾਂ ਸੰਘਾ ਭਾਜੀ ਨਾਲ ਸਾਰਿਆਂ ਨੇ ਲਈ ਇੱਕ ਪ੍ਰੈਂਕ ਖੇਡਿਆ ਬਹੁਤ ਇਹੋ ਜਿਹਾ ਪ੍ਰੈਂਕ ਭਾਜੀ ਘਬਰਾ ਗਏ ਬਹੁਤ ਜ਼ਿਆਦਾ ਮੈਨੂੰ ਬਾਅਦ 'ਚ ਭਾਜੀ ਹੁਣ ਦੱਸੋ ਦਿਲ ਲੱਗੇ ਗੱਲ ਮੈਂ ਦੱਸਦਾ ਨਹੀਂ ਮੈਂ ਉਹ ਥੋੜੀ ਜਿਹੀ ਰਿਵੀਲ ਕਰ ਦੋ ਨਹੀਂ ਨਹੀਂ ਰਿਵੀਲ ਕਰਦੇ ਫਿਰ ਮਜ਼ਾ ਖਰਾਬ ਹੋ ਜਾਣਾ ਇਸ ਕਰਕੇ ਤੁਸੀਂ ਐਕਸਾਈਟਮੈਂਟ ਬਣਾ ਕੇ ਰੱਖਣੀ ਆ ਜਦੋਂ ਸਰਦਾਰ ਦੀ ਬਹੁਤ ਮਤਲਬ ਕਿ ਪਤਾ ਨਹੀਂ ਕੀ ਹੁੰਦਾ ਇਹ ਗੱਲ ਪੱਕੀ ਆ ਵੀ ਭਾਜੀ ਇਨਵੋਲਵ ਨਹੀਂ ਸੀ ਮੈਂ ਨਹੀਂ ਸੀਗਾ ਪਰ ਭਾਜੀ ਨੇ ਮੈਨੂੰ ਬਾਅਦ ਵਿੱਚ ਮੇਰੇ ਤੋਂ ਹੋਣਾ ਵੀ ਨਹੀਂ ਸੀਗਾ ਜੋ ਇਹਨਾਂ ਨੇ ਸ਼ਰਾਰਤ ਕੀਤੀ ਹੈ ਸਾਰਿਆਂ ਨੇ ਰਲ ਕੇ ਮੈਂ ਉਹਨਾਂ ਸ਼ਰਾਰਤੀ ਹੈ ਨਹੀਂ ਸਹੀ ਗੱਲ ਆ ਮੈਂ ਪੜਿਆ ਜਾਣਾ ਸੀ ਅੱਛਾ ਨਾ ਇੱਕ ਗੱਲ ਮੈਨੂੰ ਹੋਰ ਘੈਂਟ ਲੱਗੀ ਜਦੋਂ ਅਸੀਂ ਰੀਲਾਂ ਨਹੀਂ ਸੀ ਵੇਖਦੇ ਇਹ ਪਹਿਲੀ ਏਦਾਂ ਦੀ ਫਿਲਮ ਆ ਜਿਹਦੇ ਵਿੱਚ ਕੇਕ ਬਹੁਤ ਕੱਟੇ ਗਏ ਹਰ ਦੂਜੇ ਤੀਜੇ ਦਿਨ ਕਿਸੇ ਦਾ ਜਨਮ ਦਿਨ ਹੁੰਦਾ ਸੀਗਾ ਜਨਮ ਦਿਨ ਬਹੁਤ ਸੀਗੇ ਉੱਥੇ ਉਹ ਬਹੁਤ ਸੀ ਕਰੂ ਬਹੁਤ ਵੱਡਾ ਸੀਗਾ ਹਨਾ ਜੀ ਤੇ ਕਿੰਨੇ ਐਕਟਰਸ ਉਹਨਾਂ ਦਾ ਸਟਾਫ ਕਿੰਨੇ ਬੰਦੇ ਉੱਥੇ ਦਾ ਲੋਕਲ ਪ੍ਰੋਡਕਸ਼ਨ ਸਰ ਬੰਦੇ ਹੀ ਇੰਨੇ ਸੀ ਰੋਜ਼ ਕਿਸੇ ਦਾ ਜਨਮ ਦਿਨ ਹੁੰਦਾ ਸੀ ਇੰਨੇ ਕੇਕ ਕੱਟੇ ਗਏ ਸੀ ਵਧੀਆ ਮਾਹੌਲ ਹੁੰਦਾ ਨਾ ਜੀ ਤੁਹਾਡੀ ਸ਼ੂਟਿੰਗ ਖਤਮ ਹੋਈ ਚਲੋ ਕੇਕ ਕੱਟੀਏ ਜੀ ਅੱਜ ਇਹਦਾ ਜਨਮ ਦਿਨ ਇੱਕ ਹੋਰ ਇੱਕ ਰੀਲ ਵੀ ਬਣ ਜਾਂਦੀ ਸੀ ਤੇ ਵਧੀਆ ਮਾਹੌਲ ਸੀਗਾ ਜੀ ਅੱਛਾ ਭਾਜੀ ਨਾ ਮੈਂ ਅਸੀਂ ਖੁਦ ਫੀਲ ਕਰਦੇ ਸੀ ਜਿੱਦਾਂ ਨਾ ਭੱਲਾ ਭਾਜੀ ਦਾ ਪੈਕਅਪ ਸੀ ਨਾ ਤਾਂ ਖਤਮ ਸੀ ਹੈ ਨਾ ਤੇ ਜਦੋਂ ਅਸੀਂ ਰੀਲ ਵੇਖਦੇ ਤਾਂ ਸਾਨੂੰ ਵੀ ਇੱਦਾਂ ਹੁੰਦਾ ਸੀਗਾ ਵੀ ਯਾਰ ਇਹ ਇੰਨਾ ਜੀ ਕਿਵੇਂ ਲੱਗੇ ਦੂ ਬਾਅਦ 'ਚ ਨਾ ਇੰਨੀ ਇੱਥੇ ਮਸਤੀ ਕੀਤੀ ਮਤਲਬ ਇਹ ਚੀਜ਼ ਹੁੰਦੀ ਜਦੋਂ ਇੱਕ ਬੰਦਾ ਜਾਂਦਾ ਸੀ ਸਾਰੇ ਮਨ ਉਦਾਸ ਹੁੰਦੇ ਸੀ ਯਾਰ ਇਹ ਚੱਲੇ ਨੇ ਹੁਣ ਦੇਖੋ 100% ਜੀ 100% ਜਦ ਵੀ ਤੁਸੀਂ ਕਿਸੇ ਆਊਟਡੋਰ 'ਤੇ ਜਾਂਦੇ ਹੋ ਇਕੱਠੇ ਕੰਮ ਕਰਦੇ ਹੋ ਅਤੇ ਇੱਕ ਅਟੈਚਮੈਂਟ ਹੋ ਜਾਂਦੀ ਹੈ ਯੂਜ਼ ਟੂ ਹੋ ਜਾਂਦੇ ਵੀ ਅੱਜ ਰੋਜ਼ ਆਪਾਂ ਮਿਲਣਾ ਰੋਜ਼ ਕੰਮ ਕਰਨਾ ਅਤੇ ਜਦ ਵੀ ਕੋਈ ਜਾਂਦਾ ਹਮੇਸ਼ਾ ਉਹਨੂੰ ਮਿਸ ਕਰੂੰਗੇ 100% ਤੁਹਾਡਾ ਜੀ ਲੱਗਿਆ ਫਿਰ ਉਹ ਤੋਂ ਬਾਅਦ ਸ਼ੂਟ ਨਾ ਯਾਰ ਭਾਜੀ ਦੀ ਫਿਲਮ ਹੋਵੇ ਤੇ ਜਲਣ ਲੱਗੇ ਉੱਤੋਂ ਯਾਰ ਸਾਰੇ ਮਤਲਬ ਕਿ ਜਾਣ ਸਰ ਗਿੱਪੀ ਭਾਜੀ ਮੈਨੂੰ ਬਾਈ ਜੀ ਮੇਰੇ ਗੁਰੂ ਜੀ ਘੁੱਗੀ ਭਾਜੀ ਹੈ ਕਰਮਜੀਤ ਅਨਮੋਲ ਛਿੰਦਾ ਬਾਈ ਹਨਾ ਨਾਸਰ ਭਾਜੀ ਨੇ ਬੜਾ ਭਾਜੀ ਉਹਨਾਂ ਨੇ ਵੀ ਸਾਡੀ ਉਹਨਾਂ ਦਾ ਅਲੱਗ ਹੀ ਰੁਤਬਾ ਹੈ ਨਾ ਭਾਜੀ ਉਹਨਾਂ ਨੇ ਬੜਾ ਪਿਆਰ ਹੈ ਕਰਮਜੀਤ ਭਾਜੀ ਸਾਰੇ ਜਿੰਨੇ ਵੀ ਹਨਾ ਤੇ ਦਿਲ ਕਿਉਂ ਨਹੀਂ ਯਾਰ ਸਮੀਪ ਭਾਜੀ ਦੀ ਫਿਲਮ ਹੋਵੇ ਤੇ ਬੰਦੇ ਦਾ ਦਿਲ ਨਾ ਲੱਗੇ ਇਹ ਰੋਕਦੇ ਨਹੀਂ ਇਹਨਾਂ ਦੇ ਕਹਿੰਦੇ ਨਹੀਂ ਮੈਂ ਭਾਜੀ ਯਾਰ ਕਿਆ ਕਰਾਂ ਤੇ ਕੋਈ ਗੱਲ ਨਹੀਂ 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 ਭਾਜੀ ਨੇ ਕਦੇ ਨਹੀਂ ਮਨਾਈ ਕੀਤੀ ਯਾਰ ਭਾਜੀ ਨਾਲ ਕੰਮ ਕਰਨਾ ਨਾ ਇੱਕ ਅੱਜ ਦੀ ਡੇਟ 'ਚ ਵੀ ਇੱਕ ਖਵਾਬ ਹੋ ਗਿਆ ਵੀ ਯਾਰ ਵੀ ਮੇਰਾ ਸੁਪਨਾ ਆਇਆ ਵੀ ਮੈਂ ਸਮੀਪ ਭਾਜੀ ਨਾਲ ਕੰਮ ਕਰਾਂ ਸੱਚੀ ਗੱਲ ਜਿਹੜੇ ਸਾਡੇ ਤਾਂ ਚਲੋ ਭਾਜੀ ਵੱਡੇ ਵੀ ਆ ਸਾਡੇ ਗੁਰੂ ਵੀ ਆ ਹਨਾ ਤੇ ਭਾਜੀ ਪਿਆਰ ਵੀ ਪੂਰਾ ਛੋਟੇ ਭਰਾਵਾਂ ਵਾਂਗ ਕਰਦੇ ਆ ਕਦੇ ਮੈਂ ਕਦੇ ਭਾਜੀ ਨੂੰ ਹਾਈਪਰ ਨਹੀਂ ਹੁੰਦਾ ਦੇਖਿਆ ਬਿਲਕੁਲ ਕਦੇ ਵੀ ਜਿੰਨੇ ਮਰਜ਼ੀ ਰੀਟੇਕ ਹੋ ਜਾਣ ਪਰ ਭਾਜੀ ਦੀ ਆਹੀ ਸਮਾ ਜਾਂਦੀ ਹੈ ਸੇਮ ਆ ਚਿਹਰ ਸਹੀ ਗੱਲ ਭਾਜੀ ਹੱਸਦੇ ਰਹਿੰਦੇ ਹੁਣ ਇਹਨਾਂ ਦੀ ਇਹ ਗ੍ਰੇਟਨੈਸ ਆ ਮਤਲਬ ਕਿ ਕਲਾਕਾਰ ਨੂੰ ਇੰਨਾ ਕੁ ਬੂਸਟ ਕਰਦੇ ਆ ਭਾਜੀ ਯਾਰ ਮੇਰੇ ਤੋਂ ਮੈਂ ਦੁਬਾਰਾ ਕਰਾਂ ਸੰਘਾ ਭਾਜੀ ਇਹਨਾਂ ਦੀ ਇਹ ਗ੍ਰੇਟਨੈਸ ਇੰਨੇ ਕੁ ਰਿਸਪੈਕਟ ਦਿੰਦੇ ਨਾ ਬੰਦਾ ਉਹੀ ਚਾਹ ਜੀ ਅੱਛਾ ਨਾ ਤੁਸੀਂ ਮੈਨੂੰ ਬੜੀ ਘੈਂਟ ਲੱਗੀ ਗੱਲ ਲੱਗੀ ਜੋ ਤੁਸੀਂ ਗੀਤ ਗਾਇਆ ਸੀ ਤੇਰੀਆਂ ਰੰਗ ਚਿੱਠੀਆਂ ਮੈਂ ਕਹਿੰਦਾ ਸੋਨਮ ਬਾਜਵਾ ਇੰਨਾ ਮੈਮ ਖੁਸ਼ ਹੋਏ ਕਿਆ ਬਾਤ ਆ ਨਾ ਉਹ ਫਿਰ ਉੱਥੇ ਬੜਾ ਸ਼ੁਕਰ ਲੱਗਦਾ ਹੁੰਦਾ ਭਾਜੀ ਕੋਈ ਉੱਥੇ ਵਾਰੰਟੀ ਥੋੜੀ ਹੁੰਦੀ ਸੀ ਵਾਰੰਟੀ ਇੱਥੇ ਹੀ ਆਪਣੇ ਵਾਰੰਟੀ ਦਾ ਸਿਸਟਮ ਅੱਛਾ ਪਰ ਉੱਥੇ ਭਾਜੀ ਨਾ ਨਾ ਯਾਰ ਕੋਈ ਬੰਦਾ ਹੋਟਲ 'ਚ ਨਹੀਂ ਰਹਿੰਦਾ ਹੁੰਦਾ ਮੈਂ ਕਹਿੰਦਾ ਭਾਈ ਜੇ ਮੇਰਾ ਨਹੀਂ ਪੀਗਾ ਨਾ ਤਾਂ ਮੈਂ ਨਾਲ ਲੈ ਜਾਣਾ ਮੈਂ ਉੱਥੇ ਉੱਥੇ ਸ਼ੁਕਰ ਲਾਵਾਂਗੇ ਦੇਖਾਂਗੇ ਹੈ ਨਾ ਅਤੇ ਉੱਥੇ ਸਾਰਿਆਂ ਨੇ ਇਕੱਠੇ ਹੋ ਜਾਣਾ ਜਾਂ 3-4 ਆਰਟਿਸਟਾਂ ਦਾ ਕੰਮ ਮੈਂ ਸੀਨ ਚੱਲ ਰਿਹਾ ਭਾਜੀ ਕਰ ਰਹੇ ਹਾਂ ਅਤੇ ਬਾਕੀਆਂ ਨੇ ਮੌਜ ਮਸਤੀ ਕਰਨੀ ਉੱਥੇ
ਫਿਰ ਭਾਜੀ ਨੇ ਨਾ ਉੱਤੇ ਗੌਰ ਕਰਨਾ ਵੀ ਆਪਾਂ ਇਹ ਪਾਈਏ, ਫਿਰ ਭਾਜੀ ਨੇ ਘੁੱਗੀ ਭਾਜੀ ਨੂੰ ਪੁੱਛਣਾ ਭਾਜੀ ਇਹ ਯਾਰ ਇਹ ਠੀਕ ਲੱਗੂਗੀ ਵੈਸੇ, ਹੈਨਾ ਭਾਜੀ ਮੈਨੂੰ ਬੜਾ ਵਧੀਆ ਲੱਗਦੀ ਹੈ ਕਿਉਂਕਿ ਪਰਿਵਾਰਾਂ ਨੂੰ ਮੋਹਰੇ ਰੱਖ ਕੇ ਵੀ ਬੱਚਿਆਂ ਨੇ ਵੀ ਫਿਲਮ ਦੇਖਣੀ ਆ, ਬਿਲਕੁਲ ਹੈਨਾ, ਬਜ਼ੁਰਗਾਂ ਨੇ ਵੀ ਦੇਖਣੀ ਆ, ਜੰਗਸਟਰ ਨੇ ਵੀ ਦੇਖਣੀ ਆ, ਬਿਲਕੁਲ ਉਹ ਤਿੰਨਾਂ ਪੀੜੀਆਂ ਨੂੰ ਮੋਹਰੇ ਰੱਖ ਕੇ ਨਾ ਭਾਜੀ ਸੀਨ ਡਿਜ਼ਾਈਨ ਕਰਦੇ ਵੀ ਨਹੀਂ ਯਾਰ ਕੋਈ ਇਹਦੇ ਵਿੱਚ ਬਲਗਰ ਨਾ ਗੱਲ ਹੋਵੇ, ਨਹੀਂ ਯਾਰ ਉਹ ਆਪਾਂ ਕਰਨੀ ਨਹੀਂ, ਜਿਹੜੀ ਚੀਜ਼ ਆਪਾਂ ਫੈਮਿਲੀ ਨਾਲ ਆਪਣੀ ਫੈਮਿਲੀ ਨਾਲ ਬੈਠ ਕੇ ਨਹੀਂ ਦੇ ਸਕਦੇ ਨਹੀਂ ਬਣਾਉਣੀ ਚਾਹੀਦੀ, ਬਿਲਕੁਲ। ਅੱਛਾ ਇੱਕ ਨਾ ਗਿੱਪੀ ਭਾਈ ਦੱਸਦੀ ਕਹਿੰਦੇ ਇੱਕ ਸੀਨ ਸੀਗਾ ਉਹ ਤੁਸੀਂ ਨਹੀਂ ਕੀਤਾ ਹੈਗਾ ਕਿਉਂਕਿ ਉਹਦੇ ਵਿੱਚ ਭੱਜਣਾ ਪੈਣਾ ਸੀਗਾ, ਮੈਂ ਨਹੀਂ ਕੀਤਾ ਨਹੀਂ ਆਪਣੀ ਪਿਕਚਰ ਤਾਂ ਹਰ ਫਿਲਮ ਦਾ ਕਲਾਈਮੈਕਸ ਭੱਜਣਾ ਹੀ ਪੈਂਦਾ, ਉਹ ਇਹ ਨਹੀਂ ਸੀਗਾ, ਉਹ ਉੱਥੇ ਇੱਕ ਐਕਟਰ ਸੀਗਾ ਜਿਹਨੇ ਦੀ ਵੀਜ਼ਾ ਦੀ ਪ੍ਰੋਬਲਮ ਸੀ ਅਤੇ ਵੀਜ਼ਾ ਮਿਲਿਆ ਨਹੀਂ ਉਹਨਾਂ ਨੂੰ, ਉਹ ਆ ਗਏ ਇੰਗਲੈਂਡ ਵਿਜ਼ਟਰ ਵੀਜ਼ਾ 'ਤੇ ਪਰ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਿਆ, ਤਾਂ ਭਾਅ ਜੀ ਮੈਨੂੰ ਕਹਿੰਦੇ ਕਿ ਵੀ ਹੁਣ ਇਹ ਤੋਂ ਕੰਮ ਤਾਂ ਕਰਾ ਨਹੀਂ ਸਕਦੇ ਵੀ ਤੁਸੀਂ ਇਹ ਵਾਲਾ ਰੋਲ ਕਰ ਲਓ, ਮੈਂ ਕਿਹਾ ਜੀ ਨਾ ਇਹ ਤਾਂ ਵੈਸੇ ਮੈਂ ਇੰਨੇ ਬੰਦੇ ਮੈਨੇਜ ਕਰਨੇ ਵਿੱਚ ਜੇ ਮੈਂ ਆਪ ਵੀ ਖੜਾ ਹੋਊਂਗਾ ਮੇਰੇ ਤੋਂ ਹੋਣਾ ਨਹੀਂ, ਆਪਾਂ ਇਸ ਵੇਲੇ ਜਾਂ ਤਾਂ ਪਹਿਲਾਂ ਮੈਂਟਲੀ ਪ੍ਰਪੇਅਰ ਹੋਈਏ ਮੇਰਾ ਰੋਲ ਸੈਪਰੇਟ ਰੱਖ ਲਈਏ, ਹੁਣ ਆਪਾਂ ਸ਼ੂਟਿੰਗ ਉਵੇਂ ਪਲਾਨ ਕੀਤੀ ਹੋਈ ਹੈ ਸਾਰਿਆਂ ਦੇ ਇਕੱਠੇ ਸੀਨਸ ਨੇ, ਮੈਂ ਕਿਹਾ ਮੇਰੇ ਤੋਂ ਧਿਆਨ ਨਹੀਂ ਦਿੱਤਾ ਜਾਣਾ ਫਿਲਮ 'ਤੇ ਆਪਾਂ ਕੰਪਰੋਮਾਈਜ਼ ਨਹੀਂ ਕਰ ਸਕਦੇ, ਬਿਲਕੁਲ ਬਿਲਕੁਲ ਕਮੇਡੀ ਵਿੱਚ ਕਹੀ ਕਹਿੰਦੇ ਭੱਜਣਾ ਪੈਣਾ ਇਸ ਵੀ ਭਾਜੀ ਸ਼ਾਇਦ ਇਸੇ ਕਰਕੇ ਉਹ ਚੀਜ਼ ਕਰ ਨਹੀਂ ਰਹੇ, ਯਾਰ ਭਾਜੀ ਨੇ ਸਾਨੂੰ ਭਜਾ ਦਿੰਦੇ ਆ ਕਹਿੰਦੇ ਇਦਾਂ ਦੀ ਗੱਲ ਨਹੀਂ ਭਾਜੀ ਨੇ ਯਾਰ ਹਿੱਟ ਫਿਲਮਾਂ ਦਿੱਤੀ ਆ ਯਾਰ, ਮਾਹੌਲ ਠੀਕ ਆ ਯਾਰ ਹੈ ਤੁਹਾਡੀ ਕੋਈ ਏਦਾਂ ਦੀ ਯਾਦ, ਵੈਸੇ ਤਾਂ ਬਹੁਤ ਸਾਰੀਆਂ ਯਾਦਾਂ ਏਦਾਂ ਦੀਆਂ ਨੇ ਜਿਹੜੀਆਂ ਕਦੇ ਵੀ ਨਹੀਂ ਭੁੱਲ ਸਕਦੇ, ਮੇਰੀ ਭਰਾਵਾ ਇੱਕ ਯਾਦ ਹੈਗੀ ਆ ਉਹ ਦੇਖੀ ਯਾਦ ਮੇਰੀ ਨੇ ਦੇਖੀ ਕਹਿੰਦਾ ਮੈਨੂੰ ਤੜਫਾਉਣਾ ਤੇ ਰਵਾਉਣਾ, ਮੈਂ ਤਰਲੇ ਮਤਲਬ ਕਿ ਕਰੂੰਗਾ ਬਾਅਦ ਚ ਮੇਰਾ ਖਿਆਲ ਆ ਉਹ ਫਿਲਮ ਦੇ ਆਉਂਦੀ ਜਿੰਨੀ ਤਾਂ ਉਹੀ ਚੱਲ ਜਾਣੀ ਹੈ, ਜਿੱਦਾਂ ਸੈੱਟ ਤੇ ਤੁਸੀਂ ਮਾਹੌਲ ਬਣਾ ਕੇ ਰੱਖਦੇ ਸੀ ਗੀਤਾਂ ਦਾ ਤੇ ਅਸੀਂ ਚਾਹੁੰਦੇ ਹਾਂ ਇੱਥੇ ਵੀ ਤੁਹਾਨੂੰ ਕੁਝ ਜ਼ਰੂਰ ਸੁਣਾਓ ਤੁਸੀਂ, ਹਾਂਜੀ ਕੁਝ ਸੁਣਾਓ ਗੀਤ ਤੁਹਾਡੇ ਤੁਸੀਂ ਯਾਰ ਗੀਤ ਨਿੱਕੇ ਗੀਤ ਤੇ ਚਲੋ ਹੁਣ ਆਪਾਂ ਭਾਜੀ ਨਾਲ ਗੱਲਾਂ ਬਾਤਾਂ ਮਾਰਦੇ ਹਾਂ ਹੈਨਾ, ਗੀਤ ਐਂਡ ਤੇ ਮੈਂ ਸੁਣਾ ਦਵਾਂਗੇ, ਚਲੋ ਠੀਕ ਜੀ ਅੱਛਾ ਕੈਰੀ ਓਨ ਜੱਟਾ ਕਰਾਂਗੇ ਯਾਰ, ਓ ਕੈਰੀ ਓਨ ਜੱਟਾ ਥ੍ਰੀ ਤੁਸੀਂ ਵੀ ਕਹਿਣਾ, ਚਲੋ ਓ ਕੈਰੀ ਓਨ ਜੱਟਾ ਥ੍ਰੀ ਕੈਰੀ ਓਨ ਜੱਟਾ ਥ੍ਰੀ ਇਹ ਭਾਜੀ ਦੇਖਿਓ ਤੁਸੀਂ ਇੱਥੇ ਗਾਣੇ ਬਾ ਕਮਾਲ ਸਾਰਿਆਂ ਨੇ ਇੰਜੋਏ ਕੀਤਾ ਪੂਰਾ ਯਾਰ, ਅੱਛਾ ਪਹਿਲੀ ਕੈਰੀ ਓਨ ਜੱਟਾ ਚ ਘੋੜੀ ਦਾ ਸਿਆਪਾ ਸੀਗਾ, ਦੂਜੀ ਚ ਪੌੜੀ ਦਾ ਸੀਗਾ, ਤੀਜੀ ਚ ਕਿਹੜਾ ਸਿਆਪਾ ਹੋਊਗਾ, ਤੀਜੀ ਚ ਜਿਹੜਾ ਸਿਆਪਾ ਨਾ ਉਹ ਐ ਮੈਨੂੰ ਇੱਕ ਡਰ ਸੀਗਾ ਮੇਜਰ ਕਿ ਉਹੀ ਕਨਫਿਊਜ਼ਨ ਤੇ ਨਹੀਂ ਖੇਡਣੀ ਤੀਜੀ ਪਿਕਚਰ, ਨਹੀਂ ਮੋਨੋਟਨੀ ਨਾ ਆ ਜਾਏ ਕਿ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਜੂ ਹੁਣ ਇਹ ਜਿਹੜਾ ਇਹਦੇ ਅੰਦਰ ਜਿਹੜਾ ਉਹ ਕਨਫਿਊਜ਼ਨ ਆ ਉਹ ਪੌੜੀ ਜਾਂ ਘੋੜੀ ਨੂੰ ਲੈ ਕੇ ਨਹੀਂ ਹੈ, ਉਹ ਇੱਕ ਅੱਡ ਤਰ੍ਹਾਂ ਦੀ ਕਨਫਿਊਜ਼ਨ ਹੈ, ਉਹ ਇੱਕ ਫਰੈਸ਼ਨੈਸ ਵੀ ਲੈ ਕੇ ਆਊਗੀ, ਉਸ ਕਰਕੇ ਤੀਜਾ ਪਾਰਟ ਜਿਹੜਾ ਹੈਗਾ ਪਹਿਲੇ ਦੋਵਾਂ ਨਾਲੋਂ ਇੱਕ ਫਰੈਸ਼ ਪਲੋਟ 'ਤੇ ਆ, ਉਹ ਕਨਫਿਊਜ਼ਨ ਨਹੀਂ ਹੈ ਘੋੜੀ ਵਾਲੀ, ਬਟ ਕਨਫਿਊਜ਼ਨ ਹੈ ਅਤੇ ਕਿਉਂਕਿ ਫਿਲਮ ਕੈਰੀ ਓਨ ਜੱਟਾ ਦਾ ਹੈ ਹੀ ਬੇਸਿਕ ਜਿਹੜਾ ਹੈਗਾ ਕਨਫਿਊਜ਼ਨ 'ਤੇ ਬੇਸਡ ਆ ਪਲੋਟ ਜਿਹੜਾ, ਸੋ ਇਹਦੇ 'ਚ ਵੀ ਕਨਫਿਊਜ਼ਨ ਹੈ ਪਰ ਘੋੜੀ ਵਾਲੀ ਨਹੀਂ ਹੈ, ਘੱਟੋ ਘੱਟ ਇਹ ਨਾਲ ਯਾਰ ਸੇਮ ਟਾਈਪ ਦੀਆਂ ਫਿਲਮਾਂ ਬਣਾਈ ਜਾਂਦੇ ਨੇ, ਪਰ ਇਹ ਉਹਨਾਂ ਨਾਲੋਂ ਨਾ ਦੋਨਾਂ ਨਾਲੋਂ ਹਟ ਕੇ ਆ, ਪਰ ਉਹਨਾਂ ਦੋਨਾਂ ਨਾਲੋਂ ਉੱਪਰ ਜਾਊ ਇੰਨੀ ਮੇਰੀ ਗਰੰਟੀ ਆ, ਭਾਜੀ ਨੇ ਇੰਨਾ ਵਧੀਆ ਕੰਮ ਕਰਵਾਇਆ ਔਰ ਐਡੀ ਵੱਡੀ ਆਈ ਇਹਨਾਂ ਦੀ ਸੋਚ ਆ, ਕਿਉਂਕਿ ਇਹ ਲੋਕਾਂ ਦੇ ਪਿਆਰ ਨੂੰ ਦੇਖਦੇ ਆ ਵੀ ਪਹਿਲਾਂ ਮੈਨੂੰ ਇੰਨਾ ਪਿਆਰ ਮਿਲਿਆ
ਹੁਣ ਉਹਨਾਂ ਨੂੰ ਡਬਲ ਮਿਲੇ ਡਬਲ ਫਿਰ ਬਾਅਦ ਕਿਤੇ ਹਾਂ ਇਹ ਪਿਆਰ ਇਦਾਂ ਦਾ ਇਹ ਕਦੇ ਖਤਮ ਨਹੀਂ ਹੋਣਾ ਇਹ ਤਾਂ ਮਿਲਦੀ ਰਹਿਣਾ ਹਨ ਅੱਛਾ ਕਹਿੰਦੇ ਕਟੱਪਾ ਨੂੰ ਬਾਹੂਬਲੀ ਨੇ ਕਿਉਂ ਮਾਰਿਆ ਇਹਦੇ ਇਹਦੇ ਦੱਸਣ ਵਾਸਤੇ ਉਹਨਾਂ ਪਾਰਟ 2 ਬਣਾਇਆ ਢਿੱਲੋਂ ਨੇ ਕਾਲਾ ਕੋਟ ਕਿਉਂ ਪਾਇਆ ਹਲੇ ਤੱਕ ਨਹੀਂ ਪਤਾ ਲੱਗਿਆ ਇਹ ਤਾਂ ਭਾਜੀ ਹੁਣ ਕਹਿ ਰਹੀ ਹੋ ਕਿੱਟਾ ਹੋਰ ਬਣੂਗੀ ਉਹ ਤੇ ਦੱਸਾਂਗੇ ਉਹ ਦੱਸਾਂਗੇ ਕਿ ਕਾਲਾ ਕੋਟ ਕਿਉਂ ਪਾਇਆ ਸਹੀ ਗੱਲ ਹੈ ਭਾਜੀ ਜਾਂਦੇ ਜਾਂਦੇ ਕੀ ਤੁਹਾਨੂੰ ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ ਫਿਲਮ ਬਾਰੇ ਨਹੀਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿੱਦਾਂ ਬਾਕੀ ਫਿਲਮਾਂ ਨੂੰ ਕੈਰੀ ਔਨ ਜੱਟਾ 1 ਨੂੰ ਔਰ ਕੈਰੀ ਔਨ ਜੱਟਾ 2 ਨੂੰ ਪਿਆਰ ਦਿੱਤਾ ਔਰ ਇਸੇ ਤਰ੍ਹਾਂ ਹੀ ਸਮੀਪ ਭਾਜੀ ਨੇ ਬਹੁਤ ਵਧੀਆ ਢੰਗ ਦੇ ਨਾਲ ਬਹੁਤ ਮਿਹਨਤ ਕੀਤੀ ਆ ਸੱਚੀ ਸਾਰੇ ਕਲਾਕਾਰਾਂ ਤੋਂ ਇਹਨਾਂ ਨੇ ਬਾਖੂਬੀ ਕੰਮ ਕਰਵਾਇਆ ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ ਕਿ ਫਿਲਮ ਜ਼ਰੂਰ ਦੇਖਣ ਜਾਇਓ ਔਰ ਤੁਸੀਂ ਟੀਜ਼ਰ ਨੂੰ ਇੰਨਾ ਪਿਆਰ ਕੀਤਾ ਉਹਦੇ ਲਈ ਤੁਹਾਡਾ ਧੰਨਵਾਦ ਅਤੇ ਬਾਕੀ ਅਤੇ ਭਾਜੀ ਨੇ ਬਾ ਕਮਾਲ ਸਾਰਿਆਂ ਤੋਂ ਕੰਮ ਕਰਵਾਇਆ ਅਤੇ ਬਹੁਤ ਸੋਹਣੀ ਫਿਲਮ ਆ ਇਹ ਮੈਂ ਗਰੰਟੀ ਦਿੰਦਾ ਵੀ ਇਸ ਫਿਲਮ 'ਚ ਕੋਈ ਵੀ ਡਬਲ ਮੀਨਿੰਗ ਨਹੀਂ ਤੁਸੀਂ ਆਪਣੇ ਬੇਟੀ ਨਾਲ ਤੁਸੀਂ ਆਪਣੇ ਬੱਚਿਆਂ ਨਾਲ ਤੁਸੀਂ ਆਪਣੇ ਬਜ਼ੁਰਗਾਂ ਨਾਲ ਤੁਸੀਂ ਆਪਣੀ ਵਾਈਫ ਨਾਲ ਤੁਸੀਂ ਆਪਣੀ ਫੈਮਿਲੀ ਨਾਲ ਇਹ ਫਿਲਮ ਦੇਖ ਸਕਦੇ ਹਾਂ ਕੀ ਬਾਤ ਹੈ ਭਾਜੀ ਕੀ ਕਹਿਣਾ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਕਿ ਸਾਨੂੰ ਕੈਰੀ ਔਨ ਜੱਟਾ 3 ਬਣਾਉਂਦੇ ਬਹੁਤ ਮਜ਼ਾ ਆਇਆ ਅਤੇ ਆਈ ਐਮ ਵੈਰੀ ਸ਼ੋਰ ਜਦ ਤੁਸੀਂ ਥੀਏਟਰ 'ਚ ਬੈਠੋਗੇ ਓਨਾ ਹੀ ਮਜ਼ਾ ਤੁਹਾਨੂੰ ਇਹ ਫਿਲਮ ਦੇਖਦੇ ਹੋਏ ਆਓ ਸੋ ਇੱਕ ਕੈਰੀ ਔਨ ਜੱਟਾ ਮੈਨੂੰ ਲੱਗਦਾ ਕਿ ਅਸੀਂ ਇਹਨਾਂ ਨੂੰ ਇੱਕ ਫਿਲਮ 'ਚ ਨਹੀਂ ਗਿਣ ਸਕਦੇ ਇੱਕ ਸਾਡੀ ਲਾਇਬ੍ਰੇਰੀ ਬਣ ਗਈ ਸਾਡੇ ਸਿਨੇਮੇ ਦੀ ਇਹਨੂੰ ਅਸੀਂ ਸਾਈਡ 'ਤੇ ਰੱਖਦੇ ਹਾਂ ਜਦੋਂ ਸਾਡੀ ਡਿਪਰੈਸ਼ਨ ਹੁੰਦੇ ਆ ਚੱਲ ਯਾਰ ਕੈਰੀ ਔਨ ਜੱਟਾ ਲਾ ਸੋ ਅਸੀਂ 1 ਨੂੰ ਵੀ ਇੰਨਾ ਇੰਜੋਏ ਕਰਦੇ ਹਾਂ 2 ਨੂੰ ਵੀ ਇੰਨਾ ਕੀਤਾ ਅਤੇ 3 ਤਾਂ ਫਿਰ ਹੁਣ ਡਬਲ ਟ੍ਰਿਪਲ 2 ਜਾ ਗਈ ਬਹੁਤ ਕਮਾਲ ਦੀ ਫਿਲਮ ਆ ਜੀ ਸੋ ਸਾਨੂੰ ਤਾਂ ਬੇਸਬਰੀ ਨਾਲ ਉਡੀਕ ਆ ਪਈ ਸੋ ਫਿਲਮ ਦੀ ਤਾਂ ਸਾਨੂੰ ਵਾਕਈ ਬਹੁਤ ਬੇਸਬਰੀ ਦੇ ਨਾਲ ਉਡੀਕ ਹੈ ਜੀ